हार जीत कोई मैंने नहीं है, गेम है, पार्ट ऑफ गेम है। ठीक है, हार जीत कोई मैंने नहीं रखती। इंशाल्लाह ਅਸੀਂ ਸ਼ੌਕ ਕਰਦੇ ਆ, करते रवांगे और आइंदा भी इंशाल्लाह शौक करांगे। लोग ਸਾਨੂੰ फॉलो करते हैं, लोग ਸਾਨੂੰ देखते हैं। इस पट्टी च शौक ਨੂੰ ਅਰੂ ਦੇਣ ਚ ਲੋਕਾਂ ਨੂੰ ਯਕਜਾ ਕਰਕੇ ਤੁਹਾਡਾ ਇੱਕ ਬੜਾ ਕਲੀਦੀ ਕਿਰਦਾਰ ਹੈ और ਤੁਹਾਡੀ ਕਈ ਵੀ ਗੱਲ ਨੂੰ ਲੋਕ ਸੁਣਦੇ ਨੇ और बल्कि ਉਹ ਮਿਸਾਲ ਬਣਾ ਕੇ ਅੱਗੇ ਪੇਸ਼ ਕਰਦੇ ਨੇ। ਤੇ ਇਸ ਤੁਹਾਡੀ ਛਤਾ ਦੀ ਜਿਹੜੀ ਕਾਰਗੁਜ਼ਾਰੀ